हाँ जी बाई जी सत श्री अकाल। स्वागत है जी तुहाडा अपने चैनल GNT ब्रिगेड मॉडल आ। ठीक है। तो किन्ने घंटे चलिया सी अपना सही है? 15 ਤੋਂ 16 घंटे। हाँ जी बाई जी सत श्री अकाल। स्वागत है जी तुहाडा अपने चैनल GNT ब्रिगेड ते। सो सज्जनों सब तो पहले तो माफ़ी चाहुंदा भी हनेरे विच अज वीडियो बनाउने तुहाडे लई। कारण की अज साडी मजबूरी सीगी, टाइम साडे कोल दिने नहीं मिलिया, जिस कारण करके आपां अज हनेरे दे विच वीडियो बनाउणी बना रहे हैं। क्योंकि इहदे विच ट्रैक्टर दा आपां टेस्ट ड्राइव ले लिया, वो दिने दिने ले लिया सीगा ते बाकी जिहड़ी वीडियो दी शुरुआत करनी सी वो आपां दिने करनी सी। पर कारण की आ आपां टेस्ट ड्राइव लैण तो बाद आपां इहदी शुरुआत कर रहे हैं वीडियो दी। बाकी तुसीं वीडियो दे एंड दे विच चैक कर सकदे हो ट्रैक्टर दी फिटिंग ते ट्रैक्टर दा जोर किद्दां बनिया, की गलबात आ, सारा तुहानूं इस वीडियो दे विच एंड दे विच देखण नूं मिलूगा। ते बाकी जिहड़े भरा दा ट्रैक्टर आ तुहानूं उहनां नाल कराउने गलबात। ते चलो बाई जी अपना किहड़ा पिंड है जी? सबरा वड्डे। अच्छा सबरा वड्डे। ते बाई जी किहड़ा मॉडल ट्रैक्टर है? 24 मॉडल आ। ठीक है। ते इहनूं की लोड पै गई टर्बो लवाउण दी? ਇਹ ਨਾ ਦਬਦਾ ਬਹੁਤ ਸੀ 11 ਹਲਾਂ ਤੇ ਵੀ ਤੇ ਤਾਂ ਕਰਕੇ। ठीक है बाई। ਹਾਂਜੀ ਤੇ ਸੁਪਰ ਸੀਡਰ ਵੀ ਬਾਈ ਪਾਉਣਾ ਹੁਣ ਫਿਰ? ਹਾਂਜੀ ਸੁਪਰ ਸੀਡਰ 9 ਫੁੱਟਾ ਪਾਵਾਂਗੇ ਤੇ ਮਤਲਬ। ਠੀਕ है। ਉਹ ਤੇ ਵੀ ਦਬਦਾ ਸੀ ਪਹਿਲਾਂ? ਹਾਂਜੀ ਹਾਂਜੀ ਆ ਥੋੜਾ ਚਲਾ ਕੇ ਵੇਖਣਾ ਘੰਟਾ ਘੜੀ ਦੇਖਿਆ ਸੀ ਤੇ ਦਬਦਾ ਸੀ ਉੱਤੇ। ਤੇ ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਇਹ ਭਰਾ? ਇਹ ਆਪਣੇ ਬ੍ਰਦਰ ਚਾਚਾ ਜੀ ਦਾ ਬੇਟਾ। ਅੱਛਾ ਚਾਚਾ ਜੀ ਦਾ ਬੇਟਾ। ਠੀਕ ਹੈ। ਤੇ ਕੀ ਨਾਮ ਆ ਬਾਈ ਜੀ ਆਪਣਾ? ਆਪਣਾ ਨਾਮ ਹੈ ਜੀ ਗੁਰਮੀਤ ਸਿੰਘ ਆ। ਹਾਂ ਹਾਂਜੀ ਠੀਕ ਹੈ। ਤੇ ਪਿੰਡ ਤੁਹਾਡਾ ਵੀ? ਪਿੰਡ ਆਪਣਾ ਸਭਰਾਈ ਆ ਜੀ। ਅੱਛਾ। ਅਸੀਂ ਆਂਢੀ ਗੁਆਂਢੀ ਆ। ਅੱਛਾ ਹਾਂਜੀ। ਸਕਿਆਂ ਚ ਹੀ ਆ? ਸਗਿਆਂ ਜੀ ਹਾਂ ਚਾਚੇ ਤਾਇਆਂ ਦੇ। ਠੀਕ ਹੈ। ਤੇ ਚਲੋ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਤੱਕ ਆਉਣ ਲਈ। ਤੇ ਬਾਈ ਫਿਰ ਤੂੰ ਚਲਾ ਕੇ ਦੇਖਿਆ ਹੋਣਾ ਕਿੰਨਾ ਕੁ? ਬਹੁਤ ਵਧੀਆ ਵੀਰ ਦੀ ਪਰਫਾਰਮੈਂਸ ਦਿੱਤੀ ਟਰੈਕਟਰ ਨੇ। ਹਾਂ ਇਹਨਾਂ ਨੂੰ ਕਈ ਗੁਣਾ ਜ਼ਿਆਦੀ ਆ। ਠੀਕ ਹੈ। ਤੇ ਬਾਈ ਜੀ ਅੱਗੇ ਨਾਲੋਂ ਕਿੰਨਾ ਕੁ ਫਰਕ ਪਿਆ ਟਰੈਕਟਰ ਦਾ? ਬਹੁਤ ਜ਼ਿਆਦੀ ਪਰਫਾਰਮਰ ਦਾ ਪਿਆ ਜੀ। ਹੂੰ ਹਾਂਜੀ ਨਾ ਦਬਦਾ ਹੀ ਹੁਣ ਸਾਰੇ ਗੇਅਰਾਂ 'ਚ ਵਾਹ ਕੇ ਵੇਖਿਆ, ਇਹ ਮੀਡੀਅਮ 'ਚ ਵੀ ਹਾਈ 'ਚ ਵੀ। ਠੀਕ ਹੈ। ਨਹੀਂ ਤੇ ਅੱਗੇ ਦੂਜੇ ਮੀਡੀਅਮ 'ਚ ਨਹੀਂ ਤੁਰਦਾ, ਹੁਣ ਦੂਜੇ ਹਾਈ 'ਚ ਤੁਰਦਾ ਹੈ। ਠੀਕ ਹੈ। ਓਕੇ ਲੱਗਿਆ ਤੁਹਾਨੂੰ? ਹਾਂਜੀ ਹਾਂਜੀ ਫੁੱਲ ਓਕੇ ਆ ਤੇ। ਠੀਕ ਹੈ। ਤੇ ਕਿਵੇਂ ਲੱਗਿਆ ਛੋਟੇ ਬਾਈ? ਪੂਰਾ ਓਕੇ ਵੀਰ ਜੀ। ਮੈਂ ਨਾ ਵੀ ਤਸੱਲੀ ਬਖਸ਼ ਕੰਮ ਜਿਹਨੂੰ ਆਂਦੇ ਆ ਉਹ ਕੀਤਾ ਬਾਈ ਜੀ। ਹਾਂ ਠੀਕ ਹੈ। ਤੇ ਪੂਰੀ ਓਕੇ ਰਿਪੋਰਟ ਆ। ਠੀਕ ਹੈ। ਹਾਂਜੀ। ਤੇ ਚਲੋ ਬਾਕੀ ਸੁਪਰ ਸੀਡਰ ਦੇ ਵੀਡੀਓ ਇਹਦੀ ਹਾਂ ਐਤਵਾਰ ਨੂੰ ਮਿਲ ਹਾਂ ਇਹ ਮੁੰਡੇ ਦੇ ਮੋਬਾਈਲ ਤੇ ਪਾ ਦੀ। ਹਾਂਜੀ ਹਾਂਜੀ ਹਾਂ ਠੀਕ ਹੈ। ਤੇ ਫਿਰ ਮੈਂ ਤੁਹਾਨੂੰ ਕਿਉਂਕਿ ਸੱਜਣੋਂ ਆਪਾਂ ਜਿਹੜਾ ਤੁਹਾਨੂੰ ਕਲਿੱਪ ਲਾ ਦੂੰਗਾ, ਮੈਂ ਤੁਹਾਨੂੰ ਵੀਡੀਓ ਇੱਕ ਹੋਰ ਪਾਉਂਗਾ ਕੋਈ, ਆਪਾਂ ਜਦੋਂ ਮਿਕਸ ਵੀਡੀਓ ਕੋਈ ਪਾਈ ਆਪਾਂ ਵਰਕਸ਼ਾਪ ਦੀ, ਤੁਹਾਨੂੰ ਉਹਦੇ ਵਿੱਚ ਇਹਦੀ ਕਲਿੱਪ ਜ਼ਰੂਰ ਲਾਉਂਗਾ ਕੱਲ ਜਾਂ ਪਰਸੋਂ ਤੱਕ। ਤੇ ਕੱਲ ਪਰਸੋਂ ਪਾ ਦੋਗੇ ਵੀਡੀਓ? ਹਾਂਜੀ ਐਤਵਾਰ ਪਾਵਾਂਗੇ। ਸੁਪਰ ਸੀਡਰ ਤੇ ਚੱਲੂ ਐਤਵਾਰ। ਠੀਕ ਹੈ। ਤੇ ਬਾਈ ਪਹਿਲਾਂ ਕਿਹੜਾ ਟਰੈਕਟਰ ਸੀ ਤੇਰੇ ਕੋਲੇ? ਪਹਿਲਾਂ ਆਪਣੇ ਕੋਲ ਇਹੀ 36 ਤੀ। ਕਿਵੇਂ ਲੱਗਦਾ ਜੀ ਉਹ? ਉਹਦੇ ਨਾਲੋਂ ਬਹੁਤ ਫਰਕ ਆ। ਅੱਛਾ ਹਾਂਜੀ ਠੀਕ ਹੈ। ਤੇ ਉਹ ਟਰੈਕਟਰ ਕਾਹਤੋਂ ਵੇਚਤਾ ਬਾਈ ਫਿਰ? ਉਹ ਨਾ ਪੁਰਾਣਾ ਜ਼ਿਆਦਾ ਸੀ, 99 ਮਾਡਲ ਸੀ। ਠੀਕ ਹੈ। ਹਾਂਜੀ ਇੱਕ 755 ਵੀ ਹੈਗਾ ਆਪਣੇ ਕੋਲੇ। ਠੀਕ ਹੈ। ਹਾਂਜੀ 4 ਵੀਲਰ। ਉਹ ਵੀ ਕਰਾਉਣਾ ਫਿਰ? ਹਾਂਜੀ ਉਹ ਵੀ ਕਰਾਵਾਂਗੇ। ਠੀਕ ਹੈ। ਹਾਂਜੀ ਤੇ ਬਾਕੀ ਹੋਰ ਗੱਲਬਾਤ ਕੋਈ? ਵਧੀਆ ਓਕੇ ਹੈ ਜੀ। ਹਾਂਜੀ ਠੀਕ ਹੈ। ਤੇ ਚਲੋ ਹਨੇਰਾ ਤੁਹਾਨੂੰ ਵੀ ਹੁੰਦਾ ਜਾਂਦਾ। ਤੇ ਧੰਨਵਾਦ ਬਾਈ ਤੁਹਾਡਾ, ਜੀ ਆਇਆਂ ਨੂੰ ਸਾਡੇ ਕੋਲੇ ਆਏ ਸਮਾਂ ਕੱਢ ਕੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਲਓ ਵੀ ਸੱਜਣੋ ਬਾਕੀ ਭਰਾ ਲੈ ਕੇ ਜਾ ਰਹੇ ਨੇ ਟਰੈਕਟਰ ਨੂੰ। ਉਹ ਵੀ ਸੱਜਣੋ ਬਾਕੀ ਬਾਈ ਜੀ ਨਾਲ ਗੱਲਬਾਤ ਹੋ ਗਈ ਤੇ ਟਰੈਕਟਰ ਲਿਜਾ ਰਹੇ ਨੇ ਆਪਣਾ। ਤੇ ਤੁਸੀਂ ਦੇਖ ਰਹੇ ਹੋ ਇਹ ਟਰੈਕਟਰ ਬਿਲਕੁਲ ਨਵਾਂ ਬ੍ਰਾਂਡ ਨਿਊ ਟਰੈਕਟਰ ਸੀਗਾ ਜਿਹੜਾ ਕਿ ਆਪਣੇ ਕੋਲੇ ਟਰਬੋ ਲੱਗਣ ਲਈ ਆਇਆ ਸੀਗਾ। ਤੇ ਬਾਕੀ ਆਪਾਂ ਫਿਟਿੰਗ ਮਾੜੀ ਚੈੱਕ ਕਰਵਾ ਦਈਏ। ਸ਼ੋ ਚੱਕੋਗੇ ਜੀ? ਹਾਂਜੀ ਮਾੜੀ ਤੁਹਾਨੂੰ ਫਿਟਿੰਗ ਵੀ ਚੈੱਕ ਕਰਵਾ ਦਈਏ। ਬਾਕੀ ਤਾਂ ਚਲੋ ਬਾਕੀ ਪੇਂਟ ਆਪਾਂ ਬਾਈ ਘਰੇ ਮਾਰ ਲੈਣਗੇ, ਕਿਉਂਕਿ ਇਹਨਾਂ ਨੇ ਥੋੜੀ ਲੀਕਿੰਗ ਸਿੰਗ ਵਾਰੀ ਚੈੱਕ ਕਰਕੇ ਤੇ ਫਿਰ ਉਸ ਤੋਂ ਬਾਅਦ ਹੀ ਪੇਂਟ ਮਾਰਨ ਦਾ ਫਾਇਦਾ। ਆਹ ਫਿਟਿੰਗ ਕੀਤੀ ਆ ਤੇ ਕਿੱਦਾਂ ਲੱਗੀ ਫਿਟਿੰਗ ਤੁਹਾਨੂੰ, ਤੇ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ।